बिस्मिल्लाहिर्रहमानिर्रहीम। अस्सलाम वालेकुम, कैसे हैं मेरे बहन भाई? उम्मीद करती हैं कि मेरे बहन भाई सब खुश होंगे, आबाद होंगे। अल्लाह ताला मेरे बहन भाई ने खुश रखे, आबाद रखे। इसी पैरी शुरुआत नाल अज्जे वलाकदा करदी हां गा, जिन्ना मेरे बहन भाई ने नसीब माफी चैनल सबसक्राइब नहीं किया तो प्लीज़ सबसक्राइब कर लो, बैल का बटन प्रेस कर लो, ताकि आने वाली वीडियो बरवक्त मेरे बहन भाई तक पहुँचती रहे। अच्छा जी, अज का ब्लॉग इस तरह का, ईद दिया सफाइया करन लगी हैं, जानी कि कमरे चो बर्तन उतारे, बर्तन धो रही हैं, तो नाल कमरे का सैट, पेटी सैट, गिटियां के साड़े, शोकेस, मेजा, स्टूलों वगैरह के, कुर्सियां के साड़े, जानी कि पूरे कमरे का सैट ला के धो रही हैं, नाल ही बर्तन धो रही हैं, तो कमरे की तैयारी सफाई करन लगी ईद वास्ते। तो नौ दिन दस दिन रह गए ईद, तो फिर बंदा बच्चों की भी तैयारी करता, कोई बच्चों की बंदा ज़ाहर बच्चों की तैयारी होंगी, बच्चों की ईद की शॉपिंग करता बंदा। फिर मैं कमरा पहले साफ कर ला, क्योंकि मामू को भी गई सनेरियाँ भी दो तीन दिन तो काफ़ी तेज़ आ रही, जाले वगैरह लगे, काफ़ी कमरा गंदा हो। वैसे तो मैं छोटी ईद भी किया, जानि कि सारा कमरा धोता से, तो साड़े तो मैं हफ्ते से दो तीन बारी ला के धो लें, उपरे बर्तन बर्तन उदे धोनी हाँ जो ईद आती है, छोटी वीडी उपरली बर्तन, तो सारे बर्तन उतार ले सवेरा। और आदिया बेटी बर्तन धो रही तो मैं लगाई मशीन, जानि कि मैं छाड़े वगैरह धो रही हूँ। तो मेरे भैन भाई वीडियो फुल वाश करियो, वीडियो स्किप ना करियो, वीडियो द बाकी जोड़े भी सीन हो अपने प्यारे प्यारे भैन भाइयों के नाल शेयर कर दूँगा। गिठी के छाड़े सारे उतार ले, सारे बर्तन नीचे वाली दे भी शोकेस दे भी सारे बर्तन निकाल ले, तो छाड़े भी सारे उतार ले, तकरीबन सारे दे सकते, पेटी के भी सारे, कुर्सियों के सारे, तो छाड़े वगैरह ला ले उतार ले, बर्तन भी, तो हम बर्तन भी धोई जा रहे, नाल मशीन लगाई है, नाल छाड़े भी धो रही हैं, तो धो के माशाल्लाह कमरे पा देना सैट, बर्तन ला देने दे सकते। आदिया सवेरा बर्तन धो रही, बर्तन धो रही, तो कि नलता आदिया बेटी साबन ला के दे रही, सवेरा बेटी हंघालती पई है, तो हानियाँ बर्तन फड़ फड़ के मचार पाई तो रखी जाती। माशाल्लाह मेरिया तिने बेटियां माशाल्लाह लगियां नाल, अल्लाह मियाँ तंदुरुस्ती दे, जिंदगी दे, अल्लाह इन्हां दे नसीब बच्चे करे, अल्लाह इन्हां नूं नेक नेक हदायत दे, अल्लाह इन्हां नूं नेक बनावे, अल्लाह ताला पढ़ाई च दीन च पढ़ाई दे विच अल्लाह ताला इन्हां नूं कामयाब करे। तो बस मेरे बेटियां माशाल्लाह नाल तिने साथ दे रही, माशाल्लाह बर्तन दोनों ने धो लिया, तो तीसरी ने चुक चुक के रखी जा रही, तो सामियां भी निका निका अंदरों कुछ चक्कन लगी, तो मैं छाड़े धोई जा रही हूँ, छाड़े धोनी तो पी, एक बाल्टी काढ़ ली है, देखो एक बाल्टी काढ़ ली है, इतना मशीन कर दी खराब, जानि कि मैं अज छाड़े धो लवान, मैं मशीन मैं लैनी है, मैं बहुत ज़्यादा मुश्किल गुजारा मशीन तो बगैर, ये तस्लीम की है सिस्टर की, वह कहती आपकी हूँ तुम आपकी मशीन ला लो, तो साड़ी एक ही गुजारे लाया कर, तो हूँ दोनों घर आती फिर दोनों फैमलिया का गुजारा नहीं हूँ, तो मैं अपनी लूँगी फिर हल, मैं अज ला ली, मैं मेरे छाड़े है थोड़े जे मैं धो लवान, फिर मैं हथा न कपड़े धो लिया करूँगी, इस तरह पानी कटती बहुत मसला बनाती। बर्तन धो के रख दिए, तो छाड़े धो जा, कुछ जाले च पाए, कुछ नीचे पाए कार च, कुछ नीचे पाए तार के,
ਚਾਰ ਭਾਈ ਅੰਦਰ ਕਰਦੀ ਇੱਥੇ ਧੁੱਪ ਦੇ ਮਾਨ ਹੈਗਾ ਦਿਬ ਦਾ, ਦੂਸਰਾ ਮਾਨ ਤੇ ਮੈਂ ਟੁੱਟ ਜਾਣਾ ਧੁੱਪੇ। ਇਹਨੂੰ ਅੰਦਰ ਕਰਦੀ ਕਮਰੇ 'ਚ, ਸ਼ਾਮ ਨੂੰ ਜਦੋਂ ਉੱਪਰ ਆਵਾਂਗੇ ਖਾਣਾ ਬਣਾਉਣ ਵਾਸਤੇ ਉਦੋਂ ਕੱਢ ਲਓ। ਨੀਚੇ ਕਮਰੇ ਦੀ ਸਫਾਈ ਕਰ ਲਵਾਂ, ਕਰਕੇ ਉੱਤੋਂ ਵੀ ਕਰੂੰਗੀ, ਉੱਤੋਂ ਵੀ ਝਾੜ ਲਵਾਂਗੀ। ਆਹ ਬਾਲਣ ਰਾਤੀ ਮੰਗਾਇਆ ਸੀ 1000 ਦਾ ਮਾਣ। ਈਦ ਵਾਸਤੇ ਬਾਲਣ ਮੰਗਵਾਇਆ ਸੀ, ਰਾਤ ਖਤਮ ਹੋਇਆ ਸੀ, ਫਿਰ ਰਾਤੀ 1000 ਦਾ ਮੰਗਵਾਇਆ ਸੀ, ਮੇਰਾ ਬੇਟੀ ਲੈ ਕੇ ਮਾਣ ਪਾਲਣਾ ਤੇ ਚੂਈ ਦੂਧ ਵਗੈਰਾ ਸਿਲੰਡਰ ਤੇ ਕਰ ਲਈਦਾ। ਉੱਥੇ ਈਦ ਤੇ ਬਣਾ ਲਈ ਧੁੱਪੇ ਮੰਦਾ ਟੁੱਟ ਜਾਣਾ ਧੁੱਪ ਲਾ ਕੇ। ਸ਼ਾਮ ਨੂੰ ਇੱਥੋਂ ਕੱਢ ਲਾਂ ਬਾਲਣ ਅੱਗੇ ਆਉਂਦਾ ਥੋੜ੍ਹਾ ਜਿਹਾ ਖਤਮ ਹੋਗਾ। ਨੀਚੇ ਜਾਂਦੀ ਹੈ, ਨੀਚੇ ਕੱਪੜਿਆਂ ਦੇ ਕੇ ਪੂਰਾ ਵੀ ਫੋਲ ਦੀ ਦਾ ਬਾਕੀ ਵੀਡੀਓ ਦਾ ਜਿਹੜਾ ਵੀ ਸੀਨ ਹੋਇਆ ਆਪਣੇ ਪਿਆਰੇ ਪਿਆਰੇ ਭੈਣ ਭਾਈਆਂ ਦਾ ਸੀਨ ਕਰਦੇ। ਬਰਤਨ ਵੀ ਧੋ ਲਏ ਅਤੇ ਛਾੜੇ ਧੋ ਕੇ ਕੁਛ ਆ ਪਾਏ, ਛੋਟੇ ਛੋਟੇ ਤਾਰ ਅਤੇ ਕੁਛ ਮੈਂ ਕੂੜ ਕੱਢਣ ਲੱਗੀ, ਕੁਛ ਉੱਪਰ ਪਾ ਕੇ ਆਈ ਦੇ ਸਾਜਦੇ ਸਾਰੇ ਅਤੇ ਬਰਤਨ ਵੀ ਬਰਤਨ ਵੀ ਧੋ ਲਏ ਸਾਰੇ ਦੇ ਸਕਦੇ, ਸਾਰੇ ਖੁਸ਼ਕ ਹੋ ਗਏ। ਬਰਾਂਡੇ ਵਿੱਚ ਲੈ ਹੁਣ ਛਾੜੇ ਸੁੱਕਦੇ ਅਤੇ ਫਿਰ ਪਾਣੀ ਸਟਾਰਟ ਕਰਾਂਗੇ। ਬੇਟਾ ਸਵੇਰਾ ਬੇਟਾ ਉੱਪਰੋਂ ਨਾ ਪੱਖਾ ਬੰਦ ਕਰਕੇ ਉੱਤੋਂ ਗਿੱਠੀ ਉੱਪਰਲੀ ਕੱਪੜਾ ਮਾਰ ਲੈਣਾ ਸੀ, ਮਿੱਟੀ ਕੱਟਾ ਝਾੜ ਦੇਣਾ ਸੀ, ਉਹ ਫਿਰ ਜਾਲੇ ਵੀ ਲਾਉਣੇ, ਜਾਲੇ ਵੀ ਮਾੜੇ ਜੋ ਨਸ਼ੋਕ ਕੇ ਇੱਦੀ ਸਾਈਡ 'ਤੇ ਪਿਆ ਜਾਲੇ ਲਾਉਣ ਵਾਲਾ, ਉੱਥੇ ਖਲੋ ਕੇ ਜਾਲੇ ਵੀ ਇੰਦਾ ਉਹ ਗਿੱਠੀ ਸਾਹਮਣੇ ਸਾਹਮਣੇ ਜਾੜੇ ਲਾ ਦਿਓ, ਛਾੜੇ ਪਾਈਏ ਬੇਟਾ ਪਾ ਲੈਣੇ, ਹੁਣੇ ਸੁੱਕ ਜਾਣਾ ਛਾੜਾ। ਧੋਈ ਜਾ ਰਹੀ ਨਾਲ ਨਾਲ ਬਰਤਨ ਧੋ ਲਏ, ਕੱਪੜੇ ਵੀ ਧੋਈ ਜਾ ਰਹੀ, ਬਸ ਇੱਕ ਭੂ ਰਹਿ ਗਿਆ ਉਹ ਕੱਢ ਕੇ ਧੋਣ ਲੱਗੀ ਅਤੇ ਨਾਲ ਨਾਲ ਸੁਬਹਾ ਲੱਸੀ ਪੀਤੀ ਸੀ ਕਿਉਂਕਿ ਸੁਬਹਾ ਬੱਚੇ ਲੱਸੀ ਪੀਂਦੇ ਆ ਅਤੇ ਨਾਸ਼ਤਾ ਪਰਾਂਠਾ ਵਗੈਰਾ ਨਹੀਂ ਖਾਂਦੇ, ਛੋਟੇ ਛੋਟੇ ਕਦੀ ਰਸ ਚਾਹ ਕਹਿ ਦਿੰਦੇ ਕਦੀ ਲੱਸੀ ਪੀ ਲੈਂਦੇ ਅਤੇ ਸੁਬਹਾ ਨਾ ਹੀ ਤਾਂ ਪਰਾਂਠੇ ਵਗੈਰਾ ਨਹੀਂ ਮੈਂ ਬਣਾਉਂਦੀ, ਜਿੱਦਣ ਕਹਿਣ ਤੋਂ ਉੱਦਣ ਬਣਾ ਦਿੰਦੀ, ਗਰਮੀ ਆ ਬੱਚੇ ਨਹੀਂ ਸਹੀ ਤਰ੍ਹਾਂ ਨਾਸ਼ਤਾ ਕਰਦੇ। ਅਤੇ ਰਾਤ ਬਣਾਈ ਸੀ ਮੈਂ ਮੱਸਰ ਅਤੇ ਰੋਟੀ ਬਣਾਈ ਸੀ ਤਵੇ 'ਤੇ, ਅਤੇ ਹੁਣ ਬੱਚੇ ਕਹਿੰਦੇ ਮੰਮਾ ਆਪਾਂ ਕੰਮ ਵੀ ਕਰਨ ਦੇ, ਨਾਲੇ ਤੁਸੀਂ ਮਸ਼ੀਨ ਲਗਾਈਏ ਨਾਲੇ ਬਰਤਨ ਧੋ ਰਹੇ ਅਤੇ ਇੱਕ ਸਫਾਈਆਂ ਕਰਦੇ ਪਏ ਅਤੇ ਸਾਲਣ ਵਿਆਹ ਰਾਤ ਦਾ ਕਿਉਂਕਿ ਰਾਤ ਜਾਮ ਮਸਰ ਬਣਾਏ ਸੀ ਅਤੇ ਕਹਿੰਦੇ ਮੰਮਾ ਸਾਲਣ ਵਿਆਹ ਵਾ ਅਤੇ ਆਪਾਂ ਤੁਸੀਂ ਚਾਵਲ ਸਾਨੂੰ ਇੱਕ ਮੱਗਾ ਵਾਲ ਦਿਓ ਇੱਕ ਡੱਬਾ ਅਤੇ ਅਸੀਂ ਚਾਵਲ ਖਾ ਲੈਂਦੇ। ਮੈਂ ਕਿਹਾ ਬੇਟਾ ਠੀਕ ਆ ਮਸਰਾਂ ਨਾਲ, ਆਹ ਡੱਬਾ ਇੱਕ ਚਾਵਲਾਂ ਦਾ ਉਬਾਲਿਆ ਯਾਨੀ ਕਿ ਉੱਪਰ ਰੱਖ ਦਿੱਤੇ, ਮੈਂ ਕਿਹਾ ਨਾਲ ਨਾਲ ਬੱਚਿਆਂ ਦਾ ਪੇਟ ਪੂਜਾ ਵੀ ਹੋ ਜਾਵੇ ਕਿਉਂਕਿ ਬੱਚੀਆਂ ਨਾਲ ਛੋਟੇ 'ਚ ਕਰਵਾਉਣ ਦਈਆਂ ਅਤੇ ਫਿਰ ਭੁੱਖ ਲੱਗ ਜਾਂਦੀ। ਲੱਸੀ ਤੋਂ ਸੁਬਹਾ ਦੀ ਪੀਤੀ, ਹੁਣ ਤਕਰੀਬਨ ਟਾਈਮ ਵੀ 10 ਹੋ ਗਏ, 10:30 ਹੋ ਗਏ, ਇਹ ਵੀ ਨਾਲ ਨਾਲ ਬੱਚਿਆਂ ਨੂੰ ਖਾਣਾ ਵੀ ਦਿੰਦੀ। ਮੱਛਰ ਪਏ ਆ ਮੇਰੇ ਦੇ ਸਾਜੇ, ਰਾਤ ਬਣਾਏ ਸੀ ਅਤੇ ਲੈ ਕੇ ਆਲੂ ਰੱਖੇ ਸ਼ਾਮ ਵਾਸਤੇ, ਆਲੂ ਟਾਂਗਰੀ ਬਣਾਵਾਂਗੇ, ਮੱਛਰਾਂ ਦਾ ਸਾਲਣ ਪਿਆ ਅਤੇ ਹੁਣ ਚਾਵਲ ਉਬਾਲ ਕੇ ਉੱਪਰ ਬੱਚਿਆਂ ਨੂੰ ਪਾ ਕੇ ਦਿੰਦੀ।
ਚਾਵਲ ਬੱਚਿਆਂ ਨੂੰ ਦੇ ਤੇ। ਹਾਂਜੀ ਬੇਟੇ ਛਾਣੀਆਂ ਇੰਨੇ ਪੁੱਜਦਾ ਜਾਨੀ ਮੂੰਹ ਨਾਲ ਬੋਲੋ ਮੂੰਹ ਨਾਲ ਕਿੱਦਾਂ ਇੰਨੇ ਪੁੱਜਦਾ। ਮਾਸ਼ਾਅੱਲਾ ਬੱਚਿਆਂ ਨੂੰ ਚਾਵਲ ਦੇ ਦਿੱਤੇ। ਮੈਂ ਉਬਾਲ ਕੇ ਮਸਰਾਂ ਨਾਲ ਮਸਰ ਬਣਾਏ ਸੀ ਰਾਤ ਅਤੇ ਮਸਰਾਂ ਨਾਲ ਉਬਾਲ ਕੇ ਦਿੱਤੇ। ਹਾਰ ਦੀਆਂ ਸਵੇਰਾ ਬੇਟੀ ਬਾਹਰ ਬੈ ਖਾਂਦੀਆਂ ਬਰਾਂਡੇ 'ਚ ਅਤੇ ਬਾਕੀ ਕਮਰਿਆਂ ਦੀ ਸਫਾਈ ਵੀ ਜਾ ਰਹੀ ਹੈ। ਬਰਤਨ ਧੁੱਪ ਗਏ, ਛਾੜੇ ਵੀ ਧੁੱਪ ਗਏ, ਬਸ ਹੁਣ ਖਾਣਾ ਖਾ ਕੇ ਫਿਰ ਪਾਉਣੇ ਸ਼ੁਰੂ ਕਰਾਂਗੇ। ਅਤੇ ਬੱਚਿਆਂ ਨੂੰ ਖਾਣਾ ਵੀ ਦੇ ਤਾ, ਬੱਚੇ ਮਾਸ਼ਾਅੱਲਾ ਖਾਣਾ ਖਾ ਰਹੇ। ਸੁਬਹ ਲੱਸੀ ਪੀਤੀ ਸੀ ਅਤੇ ਮੈਂ ਕਿਹਾ ਬੱਚਿਆਂ ਨੂੰ ਹਾਂਜੀ ਮੱਛਰ ਪਾਵਾਂ, ਇੰਨੇ ਪੱਜਦਾ ਲੱਗੇ ਮੇਰੇ ਪਾਰੋਂ ਨੂੰ ਇਹ ਆਲੋ। ਚਲੋ ਜੀ ਬਾਅਦ 'ਚ ਬੱਜਦਾ ਲੈ ਹੁਣ, ਚਲੋ ਚਾਹ ਬਾਅਦ ਮੈਂ ਵੀ ਖਾ ਰਹੀ। ਚਮਚੀ ਨਾ ਖਾਓ ਬੇਟਾ, ਚਮਚੀ ਨਾ, ਹੱਥ ਗੰਦੇ ਹੋ ਜਾਣਗੇ, ਹੱਥ ਗੰਦੇ ਹੋ ਜਾਣਗੇ, ਹੱਥ ਗੰਦੇ ਹੋ ਜਾਣੇ ਬੇਟਾ, ਚਮਚੀ ਨਾ ਖਾ ਲਓ। ਗੰਦਾ ਬੱਚਾ ਐਸ ਹੱਥ ਨਾਲ ਬੇਟਾ, ਐਸ ਹੱਥ ਨਾਲ ਇੱਧਰ ਲਿਆ ਹੱਥ ਨਾਲ, ਹਾਂਜੀ ਇਹਦੇ ਨਾਲ ਸ਼ਾਬਾਸ਼। ਕਿੰਨੇ ਕਿੰਨੇ ਬੇਟਾ ਦੱਸਿਓ? ਬਸ ਪਾਦਾ ਮਸਰ ਥੋੜ੍ਹੇ ਆ ਬੇਟਾ, ਮੈਂ ਪਾਣੀ ਨਹੀਂ ਲਾਇਆ, ਪਤਲੇ ਨਹੀਂ ਕੀਤੇ, ਮੈਂ ਕਿਹਾ ਬਸ ਇੰਦੇ ਠੀਕ ਆ, ਉਹਨੂੰ ਸਾਰੇ ਮਿਕਸ ਕਰ ਲਈ ਇਹ, ਫਿਰ ਚਾਵਲ ਸੁੱਕੇ ਰਹਿ ਗਏ ਤਾਂ ਹੋਰ ਨਹੀਂ ਆ ਗਏ, ਖਤਮ ਹੋ ਗਏ ਮਸਰ, ਚਾਵਲ ਪਏ ਆਪਾਂ ਮੈਂ ਚੀਨੀ ਚੁੰਨੀ ਪਾ ਖਾ ਲਈ, ਬਸ ਫਿਰ ਸਾਲਣ ਬੇਟਾ ਆਈ ਸੀਗਾ। ਚਲੋ ਇੰਨੇ ਪੁੱਜਦੇ ਬਣੇ, ਚਲੋ ਸ਼ਾਬਾਸ਼ ਮੇਰਾ ਬੇਟਾ ਖਾਓ, ਫਿਰ ਉਸ ਹੱਥ ਨਾਲ ਬੇਟਾ, ਐਸ ਹੱਥ ਨਾਲ ਖਾਓ, ਐਸ ਹੱਥ ਨਾਲ, ਐਸ ਉਰਲੇ ਹੱਥ ਨਾਲ, ਉਰਲੇ ਹੱਥ ਨਾਲ ਬੇਟਾ, ਐਸ ਨਾਲ, ਸ਼ਾਬਾਸ਼ ਸੋਹਣਾ ਬੇਟਾ ਮੇਰਾ ਸੋਹਣਾ। ਬਸ ਆਹ ਥੋੜ੍ਹਾ ਜਿਹਾ ਔਖਾ ਹੁੰਦਾ, ਬਾਕੀ ਤਾਂ ਕੰਮ ਐਪ ਕਰ ਲੈਂਦੀ ਹੈ, ਬੱਚਿਆਂ ਦੀ ਹਲਪ ਨਾ ਬਿਲਕੁਲ ਉੱਚੀ ਕੀਤੀ ਬਹੁਤ, ਫਿਰ ਤਿੰਨ ਜਣਿਆਂ ਕੋਲ ਲੱਗਦੇ ਬਹੁਤ ਉੱਚੀ ਦਾ ਤੇ ਬਾਕੀ ਨੀਚੇ ਵਾਲਾ ਜਿਹੜਾ ਚੌਕੇ ਦੇ ਬਰਤਨ ਪੇਟੀ ਦੇ ਸਾੜੇ ਵਗੈਰਾ ਮੇਰੇ ਵਾਸਤੇ ਸਾਂਭੀ ਹੈ ਬੇਟਾ, ਤੂੰ ਕੰਮ ਨਹੀਂ ਆਇਆ ਕੜਾਈ ਦਾ ਕਿ ਫਿਰ ਮੈਪੇ ਲਾ ਲੈਣੇ ਲੈ ਬੇਟਾ। ਮਾਸ਼ਾਅੱਲਾ ਬਰਤਨ ਸਾਡੇ ਧੋ ਕੇ ਉੱਪਰ ਲਾ ਦਿੱਤੇ, ਮਾਸ਼ਾਅੱਲਾ ਇੱਕ ਦਿਨ ਦੇ ਵਿੱਚ ਹੀ ਅਸੀਂ ਲਾ ਦਿੱਤੇ, ਮਾਸ਼ਾਅੱਲਾ ਧੋ ਵੀ ਦਿੱਤੇ ਆ, ਸਾੜੇ ਵੀ ਧੋ ਲਏ, ਨਾਲ ਮੈਂ ਬਰਤਨ ਬੈਠੀ ਬਰਤਨ ਧੋਣ ਲੱਗ ਪਈਆਂ,
ਅਤੇ ਬੱਚੀਆਂ ਹੋਰ ਪਾ ਲਾ ਥੋੜ੍ਹੀ ਜਿਹੀ ਬੇਟਾ, ਥੋੜ੍ਹੀ ਜਿਹੀ ਹੋਰ ਪਾ ਲਾ। ਬੱਚੀਆਂ ਬਰਤਨ, ਬੱਚੀਆਂ ਦੋਨਾਂ ਨੇ ਬਰਤਨ ਧੋਤੇ ਸਵੇਰਾ ਹਾਦੀਆਂ ਨੇ, ਅਤੇ ਮੈਂ ਧੋਤੇ ਛਾੜੇ ਸਾਰੇ, ਮਸ਼ੀਨ ਲਗਾ ਕੇ ਨਾਲ ਕੱਪੜੇ ਵੀ ਧੋ ਲਏ, ਅਤੇ ਨੀਚੇ ਵਾਲੀ ਗਿੱਠੀ ਦਾ ਵੀ ਛਾਣਾ ਪਾਤਾ, ਸਿੰਦਰੀਆਂ ਵਗੈਰਾ ਸਾਫ਼ ਕਰਕੇ ਲਾ ਦਿੱਤੀਆਂ, ਉੱਪਰ ਭਾਂਡੇ ਵੀ ਸਾਰੇ ਧੋਤੇ, ਕਮਰਾ ਚਮਕ ਗਿਆ, ਪੇਟੀ ਸੱਟ ਵੀ ਸਾਰਾ ਧੋ ਕੇ ਇਹਦੇ ਵੀ ਛਾੜੇ ਵਗੈਰਾ ਸਾਰੇ ਪਾ ਦਿੱਤੇ। ਦੇ ਸਾਈਡ ਦੇ ਮੇਰੇ ਭੈਣ ਭਾਈ ਸ਼ੋਕੇਸ਼ ਦੇ ਵੀ ਬਰਤਨ ਸਾਰੇ ਧੋ ਕੇ ਅਤੇ ਇਹ ਵੀ ਲਾ ਦਿੱਤੇ ਮਾਸ਼ਾਅੱਲਾ। ਇਹਦੇ ਵੀ ਛਾੜੇ ਧੋਤੇ, ਇਹਦੇ ਬਰਤਨ ਵੀ ਧੋਤੇ, ਸਿਰਫ ਰਹਿ ਗਏ ਹੁਣ ਮੇਰੇ। ਥੱਕ ਗਈ ਆ, ਪੈਰ ਵੀ ਧੋਣ ਲੱਗ ਪਏ। ਹਾਦੇ ਬੇਟੀ ਨੂੰ ਮੈਂ ਕਿਹਾ ਬੇਟਾ ਚਾਹ ਬਣਾਵੋ, ਕੁਰਸੀਆਂ ਦੇ ਛਾੜੇ ਰਹਿ ਗਏ, ਆਹ ਇੱਧਰ ਮੇਜ਼ਾਂ ਦੇ, ਆਹ ਵੱਡੇ ਸੀ ਸਟੈਂਡ ਦਾ, ਉਹ 'ਚ ਵੱਡੇ ਮੇਜ਼ ਦਾ ਅਤੇ ਕੁਰਸੀਆਂ ਦਾ। ਹਾਂਜੀ, ਸ਼ਾਮੀਆਂ ਬੇਟੀ ਵੀ ਸੋਹਣੀ ਬਣ ਗਈ, ਇਹਨੂੰ ਨਾਲੇ ਥੋੜ੍ਹੀ ਦੇਰ ਪੈ ਕੇ ਚਾਹ ਪੀ ਕੇ, ਨਾਲੇ ਚਾਹ ਪੀਣੀ, ਨਾਲੇ ਥੋੜ੍ਹੀ ਦੇਰ ਇਹਨੂੰ ਪੈ ਕੇ ਚਲਾਉਂਦੀ ਹਾਂ ਨਾਲ, ਅਤੇ ਫਿਰ ਨਾਲ ਥੋੜ੍ਹਾ ਆਰਾਮ ਹੋ ਜੂਗਾ, ਰੈਸਟ ਹੋ ਜੂਗੀ, ਫਿਰ ਉੱਠ ਕੇ ਅਤੇ ਫਿਰ ਜਿਹੜੇ ਛਾੜੇ ਦੂਸਰੇ ਰਹਿ ਗਏ ਉਹ ਪਾਊਂਗੀ, ਨੀਚੇ ਝਾੜੂ ਲਾਉਣਾ ਬਸ। ਸਾਡ ਮੇਰਾ ਕਮਰੇ ਦਾ ਕੰਮ ਜੀ ਬੇਟੇ, ਕਮਰੇ ਦਾ ਕੰਮ। ਹਾਂਜੀ, ਸੋਹਣਾ ਮੇਰੀ ਪਾਰੂ ਦਾ ਮੀਜ਼, ਕਮਰੇ ਦਾ ਕੰਮ ਤਾਂ ਮੁਕੰਮਲ ਹੋ ਗਿਆ ਮਾਸ਼ਾਅੱਲਾ। ਜਿੰਨੀ ਕਿ ਕਮਰੇ ਦਾ ਜਿਹੜਾ ਸੈਟਿੰਗ ਆ, ਸਫਾਈ, ਉਹ ਸੈ ਹੋ ਗਈ ਮੁਕੰਮਲ, ਬਸ ਹੁਣ ਬੱਚਿਆਂ ਦੀ ਸ਼ਾਪਿੰਗ ਵਗੈਰਾ ਰਹਿ ਗਈ, ਉਹ ਕਰ ਲੂੰਗੀ। ਅਤੇ ਜਮਸ਼ੇਦ ਬੇਟਾ ਵੀ ਨਹਾ ਕੇ ਆਪਦਾ ਪੈ ਗਿਆ, ਅਤੇ ਬੈੱਡ ਸ਼ੀਟ ਦੀ ਚਾਦਰ ਵੀ ਝਾੜ ਕੇ ਪਾਉਂਦੇ ਦੂਸਰੀ। ਹਾਂਜੀ ਬੇਟਾ, ਸ਼ਾਮੀਆਂ ਬੇਟੀ ਦਾ ਕਮੀਜ਼ ਦੇਖ ਲਓ, ਕਹਿੰਦੀ ਮੇਰਾ ਕਮੀਜ਼ ਆ। ਮੇਰੇ ਭੈਣ ਭਾਈ ਦੱਸਣ, ਮੇਰੀ ਆਪੀ ਵੀ ਦੱਸੇ, ਮੇਰੀ ਪੈਰੀ ਜੀ ਪਰੀ ਦੀ ਆਂਟੀ ਵੀ ਦੱਸੇ ਕਿੱਦਾਂ ਦਾ ਮੇਰੀ ਸ਼ਾਮੀਆਂ ਦਾ ਕਮੀਜ਼ ਆ। ਅਤੇ ਬਸ ਕੁਰਸੀਆਂ ਅਤੇ ਸਟੂਲਾਂ ਦੇ ਸਾਰੇ, ਉਹ ਮੈਂ ਥੋੜ੍ਹਾ ਥੱਕ ਗਈ, ਅੱਖਾਂ 'ਚ ਨੀਂਦ ਵੀ ਆਉਣ ਲੱਗ ਪੈਣਾ, ਅਤੇ ਸ਼ਾਮੀ ਬੇਟੀ ਵੀ ਧੁੱਪੇ ਫਿਰਦੀ ਪਈ, 12 ਵੱਜ ਗਏ। ਸ਼ਾਮੀ ਬੇਟੀ ਵੀ ਧੁੱਪੇ ਫਿਰਨ ਦੀ, 12 ਵੱਜ ਗਏ। ਸ਼ਾਮੀ ਬੇਟੀ ਨੂੰ ਸਰਾਨੀ ਹੈ, ਥੋੜ੍ਹਾ ਜਿਹਾ ਆਪਰਾਮ ਕਰਦੀ ਸ਼ਾਮੀ ਬੇਟਾ। ਆ ਜੇ ਬੇਟੀ ਮੇਰੇ ਵਾਸਤੇ ਚਾਹ ਬਣਾ ਕੇ ਲਿਆਈ ਹੈ, ਸੁਬਾਹ ਚਾਹ ਨਹੀਂ ਸੀ ਪੀਤੀ, ਹੁਣ ਚਾਹ ਪੀਣੀ ਹੈ, ਅਤੇ ਥੋੜ੍ਹਾ ਆਰਾਮ ਕਰਦੀ। ਚਾਹ ਬੇਟਾ ਸੁਬਾਹ ਲੱਸੀ ਤੇ ਪੀਤੀ, ਫਿਰ ਹੁਣ ਆਪਾਂ ਚਾਹ ਖਾਣਾ ਖਾਧਾ। ਬਾਕੀ ਚਾਹ ਪੀਨੀ ਆ, ਵੀਡੀਓ ਦਾ ਐਡਿਟ ਕਰਦੀ ਹੈ ਸਾਡੀ ਅੱਜ ਦੀ ਵੀਡੀਓ। ਅਗਰ ਮੇਰੇ ਭੈਣ ਭਾਈਆਂ ਨੂੰ ਪਸੰਦ ਆਵੇ, ਲਾਈਕ ਔਰ ਸ਼ੇਅਰ ਕਰਿਓ। ਦੁਆਵਾਂ 'ਚ ਆਪਣੀ ਭੈਣ ਨੂੰ ਯਾਦ ਰੱਖਿਓ, ਮੇਰੀਆਂ ਦੁਆਵਾਂ ਮੇਰੇ ਭੈਣ ਭਾਈਆਂ ਦੇ ਨਾਲ। ਮਿਲਾਂਗੇ ਨੈਕਸਟ ਵੀਡੀਓ ਦੇ ਨਾਲ। ਅੱਲਾਹ ਹਾਫਿਜ਼।